You said never let me go. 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 You said ਹੈਲੋ ਫਰੈਂਡ, ਅੱਜ ਮੇਰੇ ਕੋਲ ਹੈ ਆਟੋ ਪਾਵਰਸ ਦਾ ਫਲੈਸ਼ਰ। ਅੱਜ ਮੈਂ ਇਹਨੂੰ ਇਹਦਾ ਕਨੈਕਸ਼ਨ ਕਰਨਾ ਸਿਖਾਵਾਂਗਾ। ਇਹਦੀਆਂ 4 ਵਾਇਰ ਨੇ, 2 ਯੈਲੋ ਹੈ, ਇੱਕ ਬਲੈਕ ਹੈ, ਇੱਕ ਰੈੱਡ ਹੈ। ਜਿਹੜੀ ਇਹ 2 ਯੈਲੋ ਹੈ ਇਹ ਬਾਈਕ ਦੇ ਰਾਈਟ ਇੰਡੀਕੇਟਰ ਦੇ ਪੋਜ਼ਿਟਿਵ ਅਤੇ ਦੂਜੀ ਵਾਇਰ ਬਾਈਕ ਦੇ ਲੈਫਟ ਇੰਡੀਕੇਟਰ ਦੇ ਪੋਜ਼ਿਟਿਵ 'ਤੇ ਲੱਗਦੀ ਹੈ। ਅਤੇ ਜਿਹੜੀ ਇਹ ਬਲੈਕ ਹੈ ਇਹ ਇੰਡੀਕੇਟਰ ਦੇ ਆਪਾਂ ਨੈਗੇਟਿਵ 'ਤੇ ਲਾਵਾਂਗੇ। ਔਰ ਇਹ ਜਿਹੜੀ ਲਾਲ ਹੈ ਇਹਦੇ ਨਾਲ ਇੱਕ ਸਵਿਚ ਮਿਲਦਾ ਹੈ, ਉਹਦੀ ਵਾਇਰ 'ਤੇ ਲੱਗੇਗੀ ਹੈ। ਇਹ ਜਿਹੜੀਆਂ 2 ਯੈਲੋ ਵਾਇਰ ਨੇ ਉਹ ਆਪਾਂ ਪਹਿਲਾਂ ਇੰਡੀਕੇਟਰ 'ਤੇ ਲਾਵਾਂਗੇ। I watched it fall away. It slipped right through my fingers as I heard you say. You said never let me go. You said never let me go. You said never let me go. You said No time to be scared. ਹੁਣ ਆਪਾਂ ਇਹਨੂੰ ਔਨ ਕਰਕੇ ਵੇਖਾਂਗੇ ਕਿ ਵਰਕ ਕਰ ਰਿਹਾ ਕਿ ਨਹੀਂ। ਹੁਣ ਆਪਾਂ ਇਹਨੂੰ ਟੇਪ ਕਰ ਲਾਂਗੇ। you